भैन जी उस दिन दियां औकड़ां तां तुहानूं की दसीए, असीं जदों पंजाब तों हरियाणे च एंटर करन लगे पहली बार तो उत्थे सानूं रोकिया गया, उस तों साडे अगे मूहरे ट्रालियां सी उदों उन्हां ने रोकां उठा दियां। फिर असीं जदों वड्डी रोड ते चढ़ गए ना भैन जी, उस रोड दे उत्ते जिहड़े तां वड्डे वड्डे बैरीगेट लाए सी, उहदा तुसीं मीडिया ने सारे देखे ही हैगे आ वी उह तां लोकां ने पासे कीते जो हैगियां, उस तों बिना वी जिहड़ियां कुछ जिहियां चालां चलियां ना, जिवें एक जगह तो यह जी आई अगों पुलिस ने जिहड़ा सीगा सारा डाइवर्ट करता रूट, दूजी साइड साडे वाली साइड ही सारे ट्रक ट्रेलर पता नहीं कितों लिया एडे एडे क्रेना उधर लिया के लातियां, वो लिया के दो दो पसाते। असी उन्हां नूं पुछिया वी यार भाई साहब तुसीं दूजे पासे कातों आ गए, कहिंदे सानूं तां पुलिस ने धक्के नाल वाड़िया। चलो उन्हां नूं असी उतर के ट्रालियां वाले ने सारे भरावां ने पासे साइड ते कीता, ते एक जगह तो यहो जी आ गई वी उत्थे उन्हां ने एक ट्रक नूं टेढ़ा करके ला के उहदे च हवा कढ़ती, हवा कढ़ती उत्थे असी सारे बाबा जी होरी उतरे, होर साडे पिंडां दे जिहड़े होर काफले दे लोक सीगे, उत्थे एक वड्डे रैंक दा अफसर सीगा उहदे नाल गल कीती, असीं आ तूं इह बहुत गलत कर रहे हां, ते उह जदों बाबा जी होरां ने आख्या वी इहनूं पासे करवा दिओ भाई 5 मिंट च, नहीं जे कोई नुकसान साडे संगत ने करता इहदे जिम्मेवार तुसीं होवोगे। फिर उहनां ने सड़क दी साइड ते जिहड़ी बन्नी उच्ची सी उह भन्न के फिर पासे करवा के ट्रक पासे कीता, फिर तुरे, फिर ਕਰਦਾ ਹਾਂ 5 ਮਿੰਟ ਦੇ ਵਿੱਚ ਮੁੜ ਕੇ ਤਾਂ ਧੱਕਾ ਲਵਾ ਕੇ, ਜਦੋਂ ਸੰਗਤ ਨੇ ਕਹਿ ਤਾ ਵੀ ਜੇ ਇੱਥੇ ਕੋਈ ਨੁਕਸਾਨ ਹੋ ਗਿਆ ਤਾਂ ਇਹਦੇ ਜ਼ਿੰਮੇਵਾਰ ਤੁਸੀਂ ਹੈ, ਅਤੇ ਉਹ 5 ਮਿੰਟ 'ਚ ਕਰਦਾ। ਫਿਰ ਉਦੋਂ ਬਾਅਦ ਇੱਕ ਜਗ੍ਹਾ 'ਤੇ ਮਿੱਟੀ ਇੰਨੀ ਪਾਤੀ ਵੀ ਬੜਾ ਔਖਾ ਆ, ਲੋਕਾਂ ਨੇ ਢਾਲ ਢਾਲ ਮਿੱਟੀ ਰਸਤਾ ਬਣਾਤਾ, ਛੋਟੇ ਟਰੈਕਟਰ ਬੜੇ ਔਖੇ ਲੰਘੇ, ਉਹਨਾਂ ਛੋਟੇ ਟਰੈਕਟਰ ਲੰਘਦੇ ਨਹੀਂ ਸੀ, ਫਿਰ ਉਹ ਸੰਗਤ 20-20 50-50 ਬੰਦੇ ਨੂੰ ਧੱਕਾ ਲਾ ਆਉਂਦੇ ਸੀ, ਲੰਘ ਜਾਂਦੇ ਸੀ, ਹੌਂਸਲੇ ਲੋਕਾਂ ਦੇ ਐਂ ਬੁਲੰਦ ਸੀ ਵੀ ਟਰੈਕਟਰਾਂ ਨਾਲ ਜ਼ੋਰ ਜ਼ਿਆਦਾ ਸੰਗਤ ਦੇ ਵਿੱਚ ਸੀਗਾ, ਇੰਨਾ ਉਹਨਾਂ ਦੇ ਵਿੱਚ ਜੋਸ਼ ਵੇਖਿਆ ਵੀ ਮੈਂ ਤਾਂ ਇੰਨਾ ਦੇਖਿਆ ਹੀ ਨਹੀਂ ਕਦੇ। ਅਸੀਂ ਭੈਣ ਜੀ ਆ ਰੋਹਤਕ ਰੋਡ ਦੇ ਉੱਤੇ ਆਏ ਹਾਂ ਜੀ, ਐਂਟਰ ਪੰਜਾਬ ਦੇ ਵਿੱਚੋਂ ਤਾਂ ਅਸੀਂ ਸਰਦੂਲਗੜ੍ਹ ਸਾਈਡ ਤੋਂ ਐਂਟਰ ਕੀਤੇ ਸੀਗੇ, ਫਿਰ ਅਸੀਂ ਵੱਡੇ ਹਾਈਵੇ 'ਤੇ ਚੜ੍ਹ ਗਏ, ਫਿਰ ਲਾਸਟ 'ਤੇ ਸਾਨੂੰ ਰੋਕ ਇੱਥੇ ਆਈ ਜੀ, ਜਦੋਂ ਅਸੀਂ ਆ ਬਹਾਦਰਗੜ੍ਹ ਵਾਲੇ ਬਾਈਪਾਸ 'ਤੇ ਇੱਥੇ ਐਂਟਰ ਕਰਨਾ ਸੀ, ਇੱਥੇ ਸਾਡੇ 'ਤੇ ਵਾਟਰ ਕੈਨਲ ਵੀ ਉਹਨਾਂ ਨੇ ਚਲਾਇਆ, ਇੱਥੇ ਮਤਲਬ ਜਿਹੜੇ ਬੈਰੀਗੇਟਿੰਗ ਸੀ ਉਹ ਤਾਂ ਸੀ ਤੁਸੀਂ ਦੇਖਿਆ ਸਾਰਿਆਂ ਨੇ, ਪਾਣੀ ਪੂਣੀ ਹੈ ਪੂਰਾ ਸਾਡੇ 'ਤੇ ਪਿਆ, ਫਿਰ ਲਾਸਟ 'ਤੇ ਇੱਥੇ ਆ ਗਏ ਭੈਣ ਜੀ, ਇੱਥੇ ਆ ਕੇ ਵੀ ਸੰਗਤ ਨੇ ਇਹ ਬੈਰੀਗੇਟ ਸੀਗੇ ਭੰਨ 'ਤੇ, ਪੱਥਰ ਪੁੱਥਰ ਵੀ ਪਾਸੇ ਕਰਤੇ ਸੀ, ਅਤੇ ਬੜੇ ਮਤਲਬ ਆ ਕੇ ਸਾਡੀ ਟਰਾਲੀ ਇੱਥੇ ਅੱਗੇ ਹੀ ਹੈਗੀ ਆ, ਤੁਸੀਂ ਦੇਖ ਰਹੇ ਹਾਂ ਇੱਥੇ ਜਿਹੜੇ ਉਹ ਮਤਲਬ ਅਥਰੂ ਗੈਸ ਦੇ ਗੋਲੇ ਸਿੱਟਦੇ ਸੀ ਇੱਥੋਂ ਤੱਕ ਆਉਂਦੇ ਸੀ। ਤਸਵੀਰਾਂ ਬੜੀਆਂ ਦੇਖੀਆਂ ਕਿ ਜਦੋਂ ਅਥਰੂ ਗੈਸ ਦੇ ਗੋਲੇ ਭਰਾਏ ਜਾਂਦੇ ਸੀ ਅਤੇ ਆਪਣੇ ਕਿਸਾਨ ਵੀਰ ਨੇ ਜਿਹੜੇ ਉਹ ਆਪਣੇ ਕੱਪੜਿਆਂ ਨਾਲ ਰੋਕ ਦਿੰਦੇ ਸੀਗੇ, ਉਹ ਤੁਸੀਂ ਵੀ ਦੇਖਿਆ ਤੁਸੀਂ? ਹਾਂਜੀ ਹਾਂਜੀ ਭੈਣ ਜੀ, ਉਹ ਸਾਡੇ ਨਾਲ ਵਾਪਰਿਆ, ਸਾਡੇ ਸਾਥੀਆਂ ਨੇ ਜਦੋਂ ਪਤਾ ਲੱਗ ਗਿਆ ਉਹ ਸ਼ੁਰੂ ਹੋ ਗਿਆ, ਨਾਲ ਹੀ ਟਰਾਲੀਆਂ ਸੀ, ਪਾਣੀ ਸੀ ਸਾਡੇ ਕੋਲੇ, ਅਸੀਂ ਆਪਦੇ ਬੈਗਾਂ ਦੇ ਵਿੱਚੋਂ ਤੌਲੀਏ ਵਗੈਰਾ ਕੱਢੇ, ਗਲਾਂ 'ਚ ਜਿਹੜੇ ਪਰਨੇ ਪਾਏ ਸੀ ਉਹਨੂੰ ਭਿਉਂ ਕੇ ਅਸੀਂ ਆਪਦੇ ਮੂੰਹਾਂ 'ਤੇ ਲੈ ਲਿਆ, ਜਿਹੜੇ ਵੱਡੇ ਸਾਡੇ ਮੋਟੇ ਕੱਪੜੇ ਸੀ ਉਹ ਜਦੋਂ ਆ ਕੇ ਡਿੱਗਦਾ ਸੀਗਾ ਥਰੂ ਗੈਸ ਦਾ ਗੋਲਾ, ਜਿਹੜੇ ਮਤਲਬ ਨੌਜਵਾਨ ਜਿਨ੍ਹਾਂ ਨੂੰ ਮੈਂ ਬਹਾਦਰੀ ਕਹੂੰਗਾ, ਉਹਨਾਂ ਨੇ ਚੱਕ ਕੇ ਵਾਪਸ, ਪੁਲਿਸ ਵੰਨੀ ਵੀ ਅਨੇਕਾਂ ਗੋਲੇ ਜਿਹੜੇ ਮੈਂ ਅੱਖੀਂ ਵੇਖੇ ਹੈ ਸਿੱਟੇ ਆ ਜਿਹੜੇ ਉਹਨਾਂ ਨੇ। ਦੂਜੇ ਪਾਸੇ ਸੀਗਾ ਉਹ ਤਾਂ ਨਹੀਂ ਪਤਾ ਜ਼ਖਮੀ ਹੋਏ ਜਾਂ ਨਹੀਂ ਹੋਏ, ਪਰ ਮਤਲਬ ਹੌਸਲਾ ਇੰਨਾ ਸੀਗਾ ਇਹਨਾਂ ਕਿਸਾਨ ਭਰਾਵਾਂ 'ਚ ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ, ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਨੂੰ ਐਂ ਨਹੀਂ ਸੀਗਾ ਵੀ ਮੇਰੇ ਖਿਆਲ ਦੇ ਵਿੱਚ ਜਿਹਦੇ ਸੱਚੀ ਮੁੱਚੀ ਦੇ ਦੂਜੇ ਬੰਬ ਹੁੰਦੇ ਉਹਨਾਂ ਨੂੰ ਵੀ ਕਿਉਂ ਨਾ ਹੱਥ ਪਾ ਲੈਂਦੇ। ਚਲੋ ਇਹ ਤਾਂ ਅਥਰੂ ਗਏ ਇਸ ਵੇਲੇ, ਉਹਨਾਂ 'ਚ ਇੰਨਾ ਹੌਸਲਾ ਸੀਗਾ, ਡਰੇ ਨਹੀਂ, ਪਰਵਾਹ ਹੀ ਨਹੀਂ ਕੀਤੀ ਗੀ, ਕਿਉਂ ਪਰਵਾਹ ਇਉਂ ਨਹੀਂ ਕੀਤੀ ਵੀ ਜ਼ੁਲਮ ਹੀ ਇੰਨਾ ਹੋ ਗਿਆ ਸਰਕਾਰ ਦਾ, ਕਿਸਾਨਾਂ 'ਤੇ ਨਹੀਂ ਇਹ ਭੈਣ ਜੀ ਸਾਰੀ ਮਤਲਬ ਸਿਸਟਮ ਨੂੰ ਹੀ ਮਤਲਬ ਇੰਨਾ ਪਰੇਸ਼ਾਨ ਕਰ ਰੱਖਿਆ ਇਹ ਸਰਕਾਰ ਨੇ, ਅਤੇ ਲੋਕ ਉਹਨਾਂ ਉਹ ਗੁੱਸੇ ਨੇ ਲੋਕਾਂ ਦੇ ਵਿੱਚ ਹੌਸਲਾ ਭਰਤਾ।